ਫੁਰਤੀਲਾ ਕਾਲਜ ਵਿੱਚ ਇਹਨੂੰ ਫੁਰਤੀਲਾ ਕਹਿੰਦੇ ਸੀ। ਇਹਦੀ ਫੁਰਤੀ ਕਰਕੇ ਨਹੀਂ, ਇਹਦੀਆਂ ਹਰਕਤਾਂ ਕਰਕੇ। ਜਿਹੜੀ ਟੀਮ ਜਿੱਤੂਗੀ ਉਹਦੀ ਫੋਟੋ ਕਾਲਜ ਦੇ ਪ੍ਰੋਸਪੈਕਟਸ 'ਚ ਲੱਗੂਗੀ। ਜਿੱਤਣਾ ਫੋਕਸ ਕਰ ਲਓ ਆਪਣੇ ਆਪ 'ਤੇ। ਇਹ ਹੈਗੀ ਆ ਆਮ ਬੰਦੇ ਦੀ ਸਿਚੁਏਸ਼ਨ, ਤੁਹਾਡੀ ਸਿਚੁਏਸ਼ਨ ਹੈਗੀ ਆ ਆ ਬਾਈ ਚਾਂ ਚ ਦੁਬਾਰਾ ਸੱਟ ਲੱਗ ਗਈ ਫੇਰ। ਕੰਪੀਟੀਸ਼ਨ ਨਾਲੋਂ ਜ਼ਿਆਦਾ ਧਿਆਨ ਫੁਰਤੀਲੇ ਦਾ ਨੂਰ 'ਤੇ ਸੀ, ਜਿਹਨੂੰ ਉਹ ਬਹੁਤ ਹੀ ਪਿਆਰ ਕਰਦਾ ਸੀ। ਯਾਰ ਤੈਨੂੰ ਸੋਚਣਾ ਚਾਹੀਦਾ ਉਹਦੇ ਬਾਰੇ, ਕਿੰਨਾ ਲਾਈਕ ਕਰਦਾ ਉਹ ਤੈਨੂੰ। ਉਹਦੀਆਂ ਹਰਕਤਾਂ ਤਾਂ ਦੇਖ ਲੈ, ਜੇਕਰ ਉਹ ਮੇਰਾ ਬੁਆਏਫ੍ਰੈਂਡ ਹੋਵੇ ਨਾ ਤਾਂ ਸਭ ਤੋਂ ਜ਼ਿਆਦਾ ਤੁਸੀਂ ਹੀ ਮੇਰਾ ਮਜ਼ਾਕ ਉਡਾਉਣਾ। ਕਿਸ਼ਤਾਂ ਭਰ ਕੇ ਨਾ ਚੀਜ਼ਾਂ ਖਰੀਦੀਆਂ ਜਾਂਦੀਆਂ ਨੇ, ਪਿਆਰ ਨਹੀਂ। ਕੁੜੀ ਦਾ ਪਹਿਲਾ ਪਿਆਰ ਨਾ ਪਹਿਲਾਂ ਹੀ ਹੁੰਦਾ ਤੇ ਮੁੰਡੇ ਦਾ ਇਹ ਹੈ ਪਹਿਲੀ ਸਟੇਜ। ਇਹਦੇ 'ਚ ਬੰਦਾ ਇਕੱਲਾ ਰਹਿਣਾ ਜ਼ਿਆਦਾ ਪਸੰਦ ਕਰਦਾ। ਫੇਰ ਆਉਂਦੀ ਹੈ ਸੈਕਿੰਡ ਸਟੇਜ, ਹੌਲੀ ਹੌਲੀ ਬੰਦਾ ਡਿਪਰੈਸ਼ਨ ਵੱਲ ਵੱਧਦਾ ਜਾਂਦਾ ਹੈ। ਫੇਰ ਆਉਂਦੀ ਹੈ ਤੀਜੀ ਸਟੇਜ, ਇਹਦੇ 'ਚ ਕੀ ਹੁੰਦਾ ਸੁਸਾਈਡ। ਉਹ ਯਾਰ ਮੈਂ ਇੱਦਾਂ ਹੁੰਦਾ ਵੇਖਿਆ। ਪਿਆਰ ਦੇ ਪੈਂਡੇ ਨਾ ਬੜੇ ਲੰਬੇ ਹੁੰਦੇ। ਬਾਈ ਮੈਂ ਪੈਂਡਿਆਂ ਤੋਂ ਨਹੀਂ ਡਰਦਾ, ਗੱਲ ਤਾਂ ਇਹ ਆ ਕਿ ਮਿਲ ਵੀ ਜਾਊ ਕਿ ਨਹੀਂ। ਠੀਕ ਆ ਫਿਰ, ਰਾਂਝਾ ਹੀ ਕਾਹਦਾ ਜੀ ਤੂੰ ਹੀਰ ਨਾ ਮੰਨੀ। ਕੁੱਤਾ ਆਵੇ ਜਿਹੜਾ ਤਾਂ ਫੋਨ ਚੁੱਕੇ। ਜਮਾ ਨੀ ਚੱਕਣਾ, ਰੱਖ। ਜਮਾ ਹੀ ਨੀ ਚੱਕਦਾ ਬਾਈ। ਹਾਂ ਫੁਰਤੀਲਿਆ, ਮਰਦਾਂ ਦੀ ਗਿਣਤੀ 'ਚ ਸ਼ਾਮਿਲ ਹੋ ਗਿਆ ਤੂੰ, ਮਰਦਾਂ ਦੀ ਗਿਣਤੀ 'ਚ। ਮਰਦ ਮਰਦ ਟੱਟੇ ਖੂਚ ਗਈ ਤੁਹਾਡੀ ਬਰਦਾਨਗੀ। ਕੁੱਤੇ ਦੀ ਪੂਛ ਸਿੱਧੀ ਹੋ ਸਕਦੀ ਹੈ ਪਰ ਇਹ ਨਹੀਂ ਸੁਧਰ ਸਕਦਾ।